press the bell icon and never miss an update from Sing Online. Sashrikant ji Sanjan, thank you so much for coming here and sorry for that. So aaj ki press conference assi kiti hai to announce the date of our film Redua, which is releasing on 11th May 2008. Film complete ho chuki hai and we have the star cast with us and the producers here. I'll introduce all of them. Mr. Anush Nereddy, he is one of the youngest producers of Bollywood as well as Punjabi industry. इन्होंने पहले फिल्म प्रोड्यूस की थी सरकार थी अमिताभ बच्चन की आई सी एंड फॉर पंजाबी इंडस्ट्री दिस इज हिज फर्स्ट मूवी. देन वी हैव बीएन शर्मा जी, नो नीड फॉर इंट्रोडक्शन. सती जी, मायसेल्फ नाउ बाजवा, अनुपा जी, अनूप कुमार जी, म्यूजिक इंडस्ट्री का बड़ा नाम है. देन विशाल छे जी एज अ प्रोड्यूसर नाम है साढ़े. सो दिस इज अवर टीम एंड फिल्म के रिगार्डिंग फिल्म एक डिफरेंट कॉन्सेप्ट है बड़ा जिदा कि असी पहला भी प्रेस कॉन्फ्रेंस किया before we start the shooting of the film. Pehli Punjabi science fiction a film hai, zonal comedy hai agar film da. Film di story time machine de utte based hai. Time machine ek ek different tarah da ek concept hai jide vich tusi samay de vich yatra kar sakde ho, travel kar sakde ho. So is film de vich main dikhaya hai ki sade char jehde lead characters ne, Veer Sharma ji, Sukhinder Sethi ji, myself and Gurpreet Dipa ji, ਅਸੀਂ ਚਾਰੋਂ 2018 ਤੋਂ 1955 ਵਿੱਚ ਪਹੁੰਚ ਜਾਂਦੇ ਔਰ ਉੱਥੇ ਪਹੁੰਚ ਕੇ ਆਜ਼ਾਦੀ ਤੋਂ ਬਾਅਦ ਦਾ ਪੰਜਾਬ ਉਹ ਅਸੀਂ ਦਿਖਾਇਆ. ਉਹੀ ਕਲਚਰ, ਉਹੀ ਤੁਹਾਨੂੰ ਫੀਲ ਹੋਵੇਗਾ ਉਸ ਟਾਈਮ ਦਾ 1955 ਦਾ ਪੰਜਾਬ. ਔਰ ਉੱਥੇ ਜਾ ਕੇ ਕਿੱਦਾਂ ਅਸੀਂ ਦੁਬਾਰਾ ਉਹ ਮਸ਼ੀਨ ਨੂੰ ਤਿਆਰ ਕਰਦੇ ਹਾਂ ਔਰ ਉੱਥੋਂ ਅੱਗੇ ਕਿੱਥੇ ਟਰੈਵਲ ਕਰਦੇ ਹਾਂ. ਇਟਸ ਅਬਾਊਟ ਦੈਟ. ਇਹ ਫਿਲਮ ਪੰਜਾਬੀ ਇੰਡਸਟਰੀ ਲਈ ਬਹੁਤ ਹੀ ਡਿਫਰੈਂਟ ਕਨਸੈਪਟ ਆ ਕਿਉਂਕਿ ਜਦੋਂ ਮੈਂ ਇਹ ਫਿਲਮ मैं डायरेक्ट भी की है फिल्म और एज अ प्रोड्यूसर भी इस फिल्म में चला. जो ये कॉन्सेप्ट मैं लेके आया, एवरीबडी सेज के पंजाबी इंडस्ट्री वास्ते शायद ये कॉन्सेप्ट रेडी नहीं है, बट इन बहुत ही सिंपलर वे दे विच बनाया गया है. तुसी फिल्म देखोगे तानू बिल्कुल समझ आएगी. अगर तानू साइंस का भी नहीं पता, E=mc² नहीं पता, तभी तुसी इन एंजॉय कर पाओगे. इधर VFX नीदरलैंड की टीम ने किया है जिन्होंने आयरन मैन और लॉर्ड ऑफ द रिंग्स का VFX भी किया था. सो अकॉर्डिंग टू दैट पंजाबी इंडस्ट्री वास्ते बहुत ही न्यू चीज है, बहुत डिफरेंट है. मीडिया का सपोर्ट रहे, ऑडियंस का रहे, सो एक जोनल ओपन हो जाएगा पंजाबी इंडस्ट्री. डिफरेंट सब्जेक्ट्स को लेके असी बना सकेंगे होर फिल्म और एंजॉय कर सकेंगे ज्यादा तो ज्यादा एंटरटेनमेंट. शर्मा जी ने बहुत ही कमाल का काम किया फिल्म में, क्योंकि एज अ डायरेक्टर मैं फिल्म सारी देख चुके हैं 1000 टाइम्स. सो सर, हाउ इज योर एक्सपीरियंस वर्किंग? सत श्री अकाल जी सारे नु. जिस तरह आजकल पंजाबी फिल्म आ रही है कि स्टैंड अप कॉमेडी होती है, डायलॉग्स की कॉमेडी होती है, ये फिल्म मतलब जे आप कहिए कि कहानी बेस्ड फिल्म है. ये कहानी ही इटसेल्फ फिल्म का हीरो है, कहानी. और असी चार लोग, तीन लोग होंगे हैं जो कुकी जी, मैं ते नब बाजवा जी, असी सती जी के किराएदार हैं और बड़े ऊल जलूल जी हरकत हर वेले करते रहते हैं. जिमें कि मैं एक लैबोरेटरी दे विच लैब टेक्नीशियन होंगे है, तो जो चीज़ मैं मना की जाती है कि नहीं करनी, वही मैं करना है. तो यह जी कुछ गलतियां हो जाती हैं जिदे नाल असी 1955 च पुज जाते हैं. तो उत्थे जाके साडे नाल की होंदा है और उस वेले का माहौल सानू किस तरह एक्सेप्ट करता है, एक कहानी है. और मेरा ख्याल है कि 2 घंटे की यह जी फिल्म है, ये थोड़ा पता भी नहीं लगेगा कि कदों 2 घंटे पूरे हो गए. इन्नी इंटरेस्टिंग और इन्नी फास्ट चल रही है फिल्म. और बाद में किवें असी वापस आते हैं और कितने पुज जाते हैं, एक कहानी का एंड है जी. बहुत वधिया कहानी है और
ਕਾਮੇਡੀ ਕਰਨ ਦੀ ਲੋੜ ਨਹੀਂ ਪਈ ਹੈ ਸਾਨੂੰ ਡਾਇਲੌਗਸ ਦੀ ਕਾਮੇਡੀ ਕਰਨ ਦੀ ਲੋੜ ਨਹੀਂ ਪਈ ਹੈ ਸਿਚੁਏਸ਼ਨ ਇਹੀ ਜਿਹੀ ਬਣਦੀ ਰਹੀ ਹੈ ਜਿਹਦੇ ਨਾਲ ਅਸੀਂ ਆਰਟਿਸਟ ਜਿਹੜੇ ਸੀਗੇ ਉਹ ਵੀ ਇੰਜੋਏ ਕਰ ਰਹੇ ਸੀਗੇ ਔਰ ਜਿਹੜੇ ਦਰਸ਼ਕ ਲੋਕ ਹੈ ਤੁਸੀਂ ਲੋਕੋ ਤੁਹਾਨੂੰ ਵੀ ਇਹ ਫਿਲਮ ਪੂਰਾ ਇੰਟਰਟੇਨਮੈਂਟ ਕਰੇ ਥੈਂਕ ਯੂ ਫਿਲਮ ਜਿਸ ਤਰ੍ਹਾਂ ਨਾਮ ਉਹਨਾਂ ਨੇ ਕਿਹਾ ਹੈ ਕਿ ਪਹਿਲੀ ਸਾਇੰਸ ਫਿਕਸ਼ਨ ਹੈ ਬਟ ਮੈਨੂੰ ਜਦੋਂ ਉਹਨਾਂ ਨੇ ਸਟੋਰੀ ਸੁਣਾਈ ਤਾਂ ਮੈਨੂੰ ਲੱਗਾ ਕਿ ਸਾਇੰਸ ਬਹੁਤੇ ਸਾਨੂੰ ਸਮਝ ਨਹੀਂ ਆਉਂਦੀ ਮਾਸਿਸ ਨੂੰ ਔਰ ਬੜਾ ਕੰਪਲੀਕੇਟਿਡ ਸੀਗਾ ਕਿ ਉਹ ਰੇਡੀਓ ਤੋਂ ਟਾਈਮ ਜ਼ੋਨ ਦੇ ਵਿੱਚ ਜਿਹੜੀ ਸ਼ਿਫਟਿੰਗ ਸੀਗੀ ਉਹਦੀ ਇੱਕ ਇਕੁਏਸ਼ਨ ਹੈ ਜਦੋਂ ਨਾਮ ਨੇ ਮੈਨੂੰ ਪੂਰੀ ਇਕੁਏਸ਼ਨ ਸੁਣਾਈ ਤੇ ਮੈਂ ਕਿਹਾ ਲੋਕਾਂ ਨੂੰ ਸਮਝ ਲੱਗ ਜਾਏ ਕਿ ਇਹ ਇਕੁਏਸ਼ਨ ਕੀ ਹੈ ਤੇ ਦੈਨ ਸੈਟ ਹਾਂਜੀ ਲੱਗ ਜਾਏਗੀ ਬਟ ਜਿਵੇਂ ਜਿਵੇਂ ਅਸੀਂ ਸਟੋਰੀ ਦੇ ਉੱਪਰ ਬੈਠਦੇ ਰਹੇ ਤੇ ਮੈਨੂੰ ਲੱਗਾ ਕਿ ਇੰਨੀ ਖੂਬਸੂਰਤੀ ਦੇ ਨਾਲ ਸਭ ਤੋਂ ਅੱਛੀ ਗੱਲ ਹੈ ਕਿ ਪੰਜਾਬੀ ਇੰਡਸਟਰੀ ਦੇ ਲਈ ਇਹ ਬੜੀ ਜੀਆਇਆ ਵਾਲੀ ਗੱਲ ਹੈ ਕਿਉਂਕਿ ਇੱਕ ਨਵੀਂ ਚੀਜ਼ ਦਾ ਐਕਸਪੈਰੀਮੈਂਟ ਹੋਇਆ ਨਹੀਂ ਤੇ ਅਸੀਂ ਵੇਖਿਆ ਕਿ ਇੱਕ ਫਿਲਮ ਬਣਦੀ ਉਹਦੇ ਨਾਲ ਦੀਆਂ ਹੀ ਫਿਲਮਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਇਹ ਰਿਸਕ ਸਾਰੇ ਪ੍ਰੋਡਿਊਸਰਸ ਨੇ ਡਾਇਰੈਕਟਰ ਨੇ ਵੀ ਔਰ ਨਾਮ ਉਹਨਾਂ ਨੇ ਦਿੱਤਾ ਹੈ ਕਿ ਇੱਕ ਨਵੇਂ ਤਰ੍ਹਾਂ ਦਾ ਇਹ ਵੀ ਦੱਸਣਾ ਕਿ ਇਹ ਜ਼ੋਨਰ ਵੀ ਪੰਜਾਬੀ ਇੰਡਸਟਰੀ 'ਚ ਹੋ ਸਕਦਾ ਹੈ ਇਹ ਵੱਡੀ ਗੱਲ ਹੈ ਦਿਸ ਇਜ਼ ਦ TRP ਆਫ ਦਿਸ ਫਿਲਮ ਕਿ ਆਪਣੇ ਆਪ ਨਾਵਲਟੀ ਲਈ ਫਿਲਮ ਬਹੁਤ ਹੀ ਖੂਬਸੂਰਤ ਬਣੀ ਹੈ ਕਿਉਂਕਿ ਮੈਂ ਡਬਿੰਗ ਦੀ ਪੂਰੀ ਫਿਲਮ ਆਲਮੋਸਟ ਦੇਖੀ ਕਿਉਂਕਿ ਸਾਰਿਆਂ ਦੀ ਡਬਿੰਗ ਸੀ ਸ਼ਰਮਾ ਜੀ ਵਾਲੀ ਵੀ ਮੈਂ ਫਿਰ ਦੇਖ ਲਈ ਨਾਮ ਵਾਲੀ ਵੀ ਸੋ ਉਸ ਤਰ੍ਹਾਂ ਕਰਦਾ ਹੋਇਆ ਮੈਂ ਤਕਰੀਬਨ ਫਿਲਮ ਦੇਖੀ ਹੈ ਫਿਲਮ ਬਹੁਤ ਹੀ ਖੂਬਸੂਰਤ ਇਸ ਕਰਕੇ ਹੈ ਕਿਉਂਕਿ ਜਿਸ ਤਰ੍ਹਾਂ ਸ਼ਰਮਾ ਜੀ ਨੇ ਕਿਹਾ ਕਿ ਉਹਦੇ ਵਿੱਚ ਕੋਈ ਵੀ ਚੀਜ਼ ਤੁਹਾਨੂੰ ਇਹ ਨਹੀਂ ਲੱਗੇਗਾ ਕਿ ਇਹ ਪੰਜ ਪਾਇਆ ਦੇਰ ਆਰ ਨੋ ਪੰਚਿਸ ਇਨ ਦ ਫਿਲਮ ਦ ਫਿਲਮ ਇਜ਼ ਆਲ ਅਬਾਊਟ ਦ ਬਿਊਟੀਫਿਕੇਸ਼ਨ ਆਫ ਫੋਰ ਕੈਰੇਕਟਰਸ ਯੂ ਚਾਰ ਕੈਰੇਕਟਰਸ ਦੀ ਜਿਹੜੀ ਬੌਂਡ ਹੈ ਆਪਸ ਦੇ ਵਿੱਚ ਮੇਰੇ ਮੈਂ ਇੰਡੀਪੈਂਡੈਂਟ ਕੁੜੀ ਔਰ ਮੇਰੇ ਘਰ 'ਚ ਰਹਿੰਦੇ ਨੇ ਨਾਲ ਨਾਲ ਮੇਰਾ ਥੋੜ੍ਹਾ ਜਿਹਾ ਸੌਫਟ ਕਾਰਨਰ ਹੈ ਇਹਨਾਂ ਨਾਲ ਥੋੜ੍ਹੀ ਮੈਂ ਰੂਡ ਆ ਸੋ ਉਹ ਉਸ ਤਰ੍ਹਾਂ ਦੀਆਂ ਸਿਚੁਏਸ਼ਨਸ 1955 'ਚ ਵੀ ਜਾ ਕੇ ਉਹਨਾਂ ਨੂੰ ਉਹ ਬੜੀਆਂ ਅਜੀਬ ਲੱਗਦੀਆਂ ਨੇ ਜਿਹੜੀਆਂ ਉਹਨਾਂ ਨੇ ਦੇਖੀਆਂ ਨਹੀਂ ਹੁੰਦੀਆਂ ਬਟ ਮੈਨੂੰ ਪੂਰੀ ਉਮੀਦ ਹੈ ਕਿ ਔਰ ਖਾਸ ਤੌਰ 'ਤੇ ਇਹਦਾ ਜਿਹੜਾ ਕਲਾਈਮੈਕਸ ਹੈ ਉਹ ਆਪਣੇ ਆਪ ਦੇ ਵਿੱਚ ਐਕਸਟਰਾ ਆਰਡੀਨਰੀ ਹੈ ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਫਖਰ ਹੋਵੇਗਾ ਕਿ ਇਸ ਤਰ੍ਹਾਂ ਦੀ ਫਿਲਮ ਪਹਿਲੀ ਜਿਹੜੀ ਪੰਜਾਬ ਵਿੱਚ ਬਣੀ ਸੋ ਬੜੀਆਂ ਹਾਈ ਹੋਪਸ ਨੇ ਔਰ ਹਮੇਸ਼ਾ ਮੈਨੂੰ ਲੱਗਦਾ ਕਿ ਫਿਲਮ ਦੇ ਪਹਿਲੇ ਪਾਰਟ ਤੋਂ ਦੂਸਰੇ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਬੜੇ ਐਕਸਾਈਟਿਡ ਹੈ ਫਿਲਮ ਦੇ ਵਿੱਚ ਜਿੱਦਾਂ ਨਾਭਾ ਨੇ ਐਕਸਪੈਰੀਮੈਂਟ ਕੀਤਾ ਪੂਰੀ ਫਿਲਮ ਨੂੰ ਲੈ ਕੇ ਅਸੀਂ ਮਿਊਜ਼ੀਕਲੀ ਵੀ ਥੋੜ੍ਹਾ ਐਕਸਪੈਰੀਮੈਂਟ ਕੀਤਾ ਐਂਡ ਕੋਸ਼ਿਸ਼ ਇਹ ਕੀਤੀ ਹੈ ਕਿ ਕੰਟੈਂਟ ਜਿਹੜਾ ਹੈ ਮਤਲਬ ਅੱਜ ਦਾ ਮਿਊਜ਼ਿਕ ਵੀ ਹੈ 1955 ਦਾ ਮਿਊਜ਼ਿਕ ਵੀ ਹੈ ਉਸਦੇ ਇਲਾਵਾ ਇੱਕ ਬਹੁਤ ਹੀ ਖੂਬਸੂਰਤ ਚੀਜ਼ ਜਿਹੜੀ ਅਸੀਂ ਕੋਸ਼ਿਸ਼ ਕੀਤੀ ਹੈ ਸਾਡੇ ਬਹੁਤ ਹੀ ਬਿਹਤਰੀਨ ਆਰਟਿਸਟ ਰਹੇ ਨੇ ਸੋਨੀ ਪਾਪੜਾ ਜੀ ਪੰਜਾਬੀ ਇੰਡਸਟਰੀ 'ਚ ਪਹਿਲੀ ਵਾਰੀ ਹੋ ਰਿਹਾ ਕਿ ਜਿੱਦਾਂ ਬਾਲੀਵੁੱਡ 'ਚ ਸ਼ੁਰੂ ਹੋ ਗਿਆ ਰੀਕ੍ਰੀਏਸ਼ਨ ਆਫ ਦ ਸੌਂਗ ਸੋ ਪੰਜਾਬੀ ਦੇ ਵਿੱਚ ਜਿਸ ਨੂੰ ਦਾ ਫਸਟ ਸੌਂਗ ਇਹਨੂੰ ਰੀਕ੍ਰੀਏਟ ਕੀਤਾ ਫਿਲਮ ਨੇ ਐਂਡ ਸੋਨੀ ਪਾਪੜਾ ਜੀ ਦੀ ਵੋਕਲ ਮਿਲ ਗਈ ਸਾਨੂੰ ਸੋਨੀ ਪਾਪੜਾ ਜੀ ਨੇ ਉਹ ਗਾਣਾ ਗਾਇਆ ਵੀ ਹੈ ਉਹਨਾਂ ਦੀ ਵੋਕਲ ਨੂੰ ਯੂਟੀਲਾਈਜ਼ ਕੀਤਾ ਔਰ ਇੱਕ ਬੜੇ ਕਮਾਲ ਦੀ ਗੱਲ ਹੈ ਕਿ ਉਹਨਾਂ ਦਾ ਭਾਂਜਾ ਸਟਾਈਲਿਸ਼ ਸੀ ਆਰਟਿਸਟ ਹੈ ਜੀ ਸਾਡੇ ਨਾਲ ਜੁੜੇ ਹੋਏ ਨੇ ਐਂਡ ਇਹਨੇ ਵੀ ਉਹ ਗਾਣਾ ਗਾਇਆ ਮੈਂ ਗਾਣੇ ਦਾ ਟਾਈਟਲ ਹੈ ਸੋਹਣੇ ਨਾਰਾਜ਼ ਗੀਤ ਲਈ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਹੀ ਹਿੱਟ ਔਰ ਬਹੁਤ ਸੁਪਰ ਸੌਂਗ ਹੈ ਇੰਡਸਟਰੀ ਦਾ ਐਂਡ ਉਹਨੂੰ ਰੀਡਅਪ ਕੀਤਾ ਸਟਾਈਲਿਸ਼ ਨੇ ਵੀ ਕੀਤਾ ਮੈਂ ਕਹੂੰਗਾ ਸਟਾਈਲਿਸ਼ ਆ ਗਏ ਦੋ ਲਾਈਨ ਸੁਣਾ ਲੈ ਇਟਸ ਇੰਪੋਰਟੈਂਟ ਪਲੀਜ਼ ਕਮ ਹੋ ਸੋਹਣੇ ਹੋ ਨਾਰਾਜ਼ ਕੀਤੇ ਨਹੀਂ ਹੋ ਗੱਲ ਦਿਲ ਦੀ ਜੇ ਇੱਕ ਕਹਿ ਦਿਆਂ ਤੋੜ ਮੋੜ ਕਿਤੇ ਸੁੱਟੋਗੇ ਤਾਂ ਨਹੀਂ ਜੀ ਤੋੜ ਮੋੜ ਕਿਤੇ ਸੁੱਟੋਗੇ ਤਾਂ ਨਹੀਂ ਤੁਹਾਡੇ ਗੱਲ ਨੂੰ ਜੇ ਗਾਨੀ ਲੈ ਦਿਆਂ ਸੋਹਣਿਓ ਨਾਰਾਜ਼ ਕੀਤੇ ਨਹੀਂ ਹੋ ਗੱਲ ਦਿਲ ਦੀ ਜੇ ਇੱਕ ਕਹਿ ਦਿਆਂ ਆਪਾਂ ਸਾਡੀ ਲੂਮਨਾਥੀ ਟੀਮ ਦਾ ਜੀ ਜਿਹਨੇ ਇਸ ਫਿਲਮ ਦਾ ਮਿਊਜ਼ਿਕ ਕੀਤਾ ਐਂਡ ਕੋਸ਼ਿਸ਼ ਸੀ ਸਾਡੀ ਸਾਰਿਆਂ ਦੀ ਕਿ ਫਿਲਮ ਨੂੰ ਇੱਕ ਸਟੋਰੀ ਦੇ ਅਕੋਰਡਿੰਗਲੀ ਮਿਊਜ਼ਿਕ ਦੇ ਸਕੀਏ
थैंक यू, एंजॉय करूंगी, थैंक यू।